ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿਚਕਾਰ ਬਣੇ ਇੱਕ ਕਬਾੜ ਦੇ ਸਮਾਨ ਦੇ ਗੋਦਾਮ ਦੇ ਵਿੱਚ ਅਚਾਨਕ ਅੱਗ ਲੱਗ ਗਈ। ਮੌਕੇ ਦੇ ਉੱਤੇ ਪਹੁੰਚੀਆਂ ਗੱਡੀਆਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ। ਦੂਜੇ ਪਾਸੇ ਗੋਦਾਮ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਅੱਗ ਬਿਜਲੀ ਦੇ ਸ਼ਾਰਟ ਸਰਕਟ ਦੀ ਵਜ੍ਹਾ ਦੇ ਨਾਲ ਲੱਗੀ ਹੈ। ਉੱਥੇ ਇਸ ਅੱਗ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਦੂਜੇ ਪਾਸੇ ਕਬਾੜ ਮਾਲਕ ਦਾ ਲੱਖਾਂ ਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ। ਅੱਗ ਅਚਾਨਕ ਲੱਗੀ ਹੈ ਤਾਂ ਕਾਰਨਾਂ ਦਾ ਤਾਂ ਨਹੀਂ ਪਤਾ ਲੱਗ ਸਕਿਆ ਕਿ ਕਾਰਨ ਵੀ ਅੱਗ ਲੱਗੀ ਹੈ, ਕਿਉਂਕਿ ਦੁਕਾਨ ਖੁੱਲ੍ਹੀ ਸੀ, ਕੰਮ ਵਰਕਰ ਕੰਮ ਕਰ ਰਹੇ ਸੀ, ਅਚਾਨਕ ਅੱਗ ਲੱਗ ਗਈ ਹੈ। ਅਚਾਨਕ ਅੱਗ ਲੱਗਣ 'ਤੇ ਫਾਇਰ ਬ੍ਰਿਗੇਡ ਨੇ ਕਾਫੀ ਮੁਸ਼ੱਕਤ ਕਰਕੇ ਕਿਉਂਕਿ ਅੱਗ ਦੇ ਅੰਦਰ ਕਬਾੜ ਦਾ ਕਾਫੀ ਸਮਾਨ ਸੀ, ਕਬਾੜ ਦਾ ਕਾਫੀ ਸਮਾਨ ਹੋਣ ਕਰਕੇ ਰੱਦੀ ਵਗੈਰਾ, ਕਾਗਜ਼ ਵਗੈਰਾ ਔਰ ਪਲੱਸ ਆਪਣੇ ਹੋਰ ਚੀਜ਼ਾਂ ਜਿਹੜੀਆਂ ਸੀ ਉਹਨੂੰ ਅੱਗ ਲੱਗਣ ਕਰਕੇ ਕਾਫੀ ਇਹਦਾ ਨੁਕਸਾਨ ਜਿਹੜਾ ਹੋਣ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਜੋ ਅਸੀਂ ਮਹਿਸੂਸ ਕਰਦੇ ਹਾਂ ਵੀ ਸਾਨੂੰ ਸਰਕਾਰ ਨੇ ਪਿਛਲੇ ਸਮੇਂ 'ਚ ਇੱਕ ਗੱਡੀ ਜਿਹੜੀ ਆਧੁਨਿਕ ਗੱਡੀਆਂ ਜਿਹੜੀਆਂ ਸਰਕਾਰ ਵੱਲੋਂ ਮਿਲੀਆਂ ਸੀ ਉਹ ਇੱਕ ਗੱਡੀ ਬਟਾਲੇ ਨੂੰ ਮਿਲੀ ਸੀ, ਔਰ ਮੈਂ ਮਹਿਸੂਸ ਕਰਦਾ ਵੀ ਇੱਕ ਗੱਡੀ ਦੀ ਬਟਾਲੇ ਨੂੰ ਹੋਰ ਲੋੜ ਹੈ। ਸਰਕਾਰ ਨੂੰ ਜਿਹੜੀ ਡਿਮਾਂਡ ਭੇਜੀ ਹੈ ਉਹ ਨਵੀਂ ਗੱਡੀ ਸ਼ਿਖਰ ਤੋਂ ਸ਼ਿਖਰ ਸਰਕਾਰ ਜਿਹੜੀ ਹੈ ਰਿਲੀਜ਼ ਕਰੇ, ਅਤੇ ਉਸ ਬਟਾਲਾ ਨੂੰ ਅਸੀਂ ਐਸੀਆਂ ਅਣਸੁਖਾਵੀਆਂ ਘਟਨਾ ਹੋਣ ਤੋਂ ਤੁਰੰਤ ਰਾਹਤ ਪਾ ਕੇ ਦਿੱਤੀ ਜਾ ਸਕੇ। ਅਸੀਂ ਨਗਰ ਕੌਂਸਲ ਵੱਲੋਂ ਇਹ ਜਿਹੜਾ ਪ੍ਰਯਾਸ ਹੈ ਜਾਰੀ ਰੱਖਾਂਗੇ, ਔਰ ਇਹ ਵੀ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਜ ਬੜੀ ਮਿਹਨਤ ਔਰ ਮੁਸ਼ੱਕਤ ਕਰਕੇ ਇਸ ਕੰਮ ਅੱਗ ਨੂੰ ਅੱਗੇ ਨਹੀਂ ਵਧਣ ਦਿੱਤਾ, ਭਾਵੇਂ ਪਿਛਲੀ ਦੀਵਾਰ ਤੋੜ ਕੇ ਉਹ ਅੱਗ 'ਤੇ ਕਾਬੂ ਪਾਇਆ ਔਰ ਅੱਗ ਜਿਹੜੀ ਹੈ ਬੁੱਝ ਚੁੱਕੀ ਹੈ, ਅਤੇ ਹੁਣ ਉਹਦੀ ਜਿਹੜੀ ਹੈ ਧੂਆ ਜਿਹੜਾ ਸੁਲਗ ਰਿਹਾ। ਮਾਨ ਦਾ ਨੁਕਸਾਨ ਹੋਇਆ, ਜਾਨ ਨਹੀਂ, ਨੁਕਸਾਨ ਨਹੀਂ ਕੋਈ ਹੋਇਆ। ਅਸੀਂ ਲੋਹਾ ਕੱਢਣ ਡੇ ਅੰਦਰੋਂ ਸਕਰੈਪ, ਅਤੇ ਉਹ ਅੰਦਰ ਤਾਰਾਂ ਸੀ ਅਤੇ ਤਾਰਾਂ ਦੇ ਕਰਕੇ ਉਹ ਅਰਥ ਹੋ ਗਈ ਤਾਰ, ਅਤੇ ਉਹ ਚੰਗਿਆੜੇ ਨਿਕਲੇ, ਉਹਦੇ ਕਰਕੇ ਅੱਗ ਲੱਗ ਗਈ। ਨਹੀਂ ਨਹੀਂ ਕੋਈ ਗੱਲਬਾਤ ਨਹੀਂ, ਮੇਰੇ ਨਾਲ 3-4 ਬਜ਼ੁਰਗ ਸੀ ਅਤੇ ਉਹ ਆਪਾਂ ਬਾਹਰ ਆ ਗਏ ਹਾਂ ਸਾਰੇ ਜਣੇ। ਕੰਮ ਇਹ ਰੱਦੀ ਰੁੱਦੀ ਇਹ ਕਬਾੜ ਟੁੱਟਾ ਭੱਜਾ ਲੋਹਾ ਪੁਰਾਣਾ ਜਿਹੜਾ ਹੁੰਦਾ ਟੀਨ ਟੱਪਰ ਜਿਹਾ, ਅੱਗ ਦੇ ਕਾਬੂ ਪੈ ਗਿਆ ਜੀ। ਫਾਇਰ ਕਿੱਡੇ ਕੰਮ ਕਰ ਲਈਆਂ, ਅਤੇ ਅੱਗ ਜਿਹੜੀ ਆ ਬਿਜਲੀ ਦੇ ਸੜਕ ਸੜ ਨਾਲ ਲੱਗੀ ਆ। ਗੁਰਦਾਸਪੁਰ ਤੋਂ ਭੋਪਾਲ ਸਿੰਘ ਦੀ ਰਿਪੋਰਟ, ਜਗਤ ਸੇਵਕ, ਵੈਬ ਟੀਵੀ।